ਪਹਿਲਾਂ ਤਾਂ ਨਾ ਖੋਤੀ ਦੀ ਵੀਡੀਓ ਦੇਖਿਓ। मेरी माँ ने दूध राड़ राड़ के लस्सी रड़की आ हाय मैं लस्सी पीनी आ। ਇਹ ਕੰਜਰੀ ਨਾ ਆਪਣੇ ਸਹੁਰਿਆਂ ਤੋਂ ਪੱਕੇ ਵੱਟੇ ਛਿੱਤਰ ਖਾਊਗੀ। ਇਹਨੂੰ ਗੱਡੀ ਨੂੰ ਇਹ ਨਹੀਂ ਪਤਾ ਹੈਗਾ ਕਿ ਲੱਸੀ ਬਣਦੀ ਕਿਵੇਂ ਹੈ। अभी मजा आएगा ना भिड़ो। ਪਹਿਲਾਂ ਦੁੱਧ ਨੂੰ ਜਾਗ ਲਾਈ ਜਾਂਦੀ ਆ, ਫਿਰ ਉਹਦਾ ਦਹੀਂ ਬਣਦਾ, ਫਿਰ ਉਹਨੂੰ ਰਿੜਕੀਦਾ ਏ, ਨਾਲੇ ਰਿੜਕੀਦਾ ਉਹਨੂੰ ਰਾੜੀ ਦਾ ਨਹੀਂ ਹੈਗਾ। ਇਹ ਰੋਟੀਆਂ ਨਹੀਂ ਹੈਗੀਆਂ ਜਿਹੜੀਆਂ ਤੂੰ ਰਾੜਦੀ ਪਈ ਆਂ। ਰੋਟੀਆਂ ਨੂੰ ਰਾੜਿਆ ਜਾਂਦਾ ਏ ਜਿਹੜੀਆਂ ਤੂੰ ਝੁਲਸਦੀਆਂ, ਜਿਹੜੀਆਂ ਤੂੰ 15 16 ਖਾਈਆਂ। ਹਾਥੀ ਦੇ ਬੱਚੇ ਵਾਂਗੂ ਜਿਹੜੀ ਤੂੰ ਖੁੱਲੀ ਪਈ ਹੈ।